Hello students, today we are going to continue Principles of India's Foreign Policy. Prior to that, we must know the meaning of foreign policy. Foreign policy is a set of principles and means adopted by a nation for defining, justifying and securing the objective of national interest. Ek desh apne national interest nu prapt karan de layi, unnu secure karan de layi, jede jede principles nu apnaunda hai, o sadi foreign policy de principles hunde ne. You know that Article 51 of under Directive Principles of State Policy in the Constitution of India, ehde vich kuch principles ditte gaye ne. These are the constitutional basis of India's foreign policy. Ye jo principles ne, eh sare sanu help karde ne sadi foreign policy nu create karan de vich. The first is to promote the international peace and security. ये टू मार्क्स का क्वेश्चन बन जाता है. इंटरनेशनल पीस और सिक्योरिटी को प्रमोट करना, टू एस्टैब्लिश जस्ट एंड रिस्पेक्टेबल रिलेशंस विद वेरियस अदर नेशंस, अलग अलग नेशंस के नाल रिस्पेक्टेबल रिलेशंस प्रोड्यूस करना और एस्टैब्लिश करना. मोर ओवर टू फोस्टर रिस्पेक्ट फॉर इंटरनेशनल लॉ एंड ट्रेटी ऑब्लिगेशंस इन डीलिंग्स ऑफ ऑर्गेनाइज पीपल विद वन अनदर. जिन्हें भी इंटरनेशनल लॉ ट्रेटीज हुई ने, इंटरनेशनल ऑर्गेनाइजेशन लाइक यू एन एंड इन्हों सारे प्रति अपना रिस्पैक्ट शो करना. एंड द फोर पॉइंट इज टू एनकरेज सेटलमेंट ऑफ इंटरनेशनल डिस्प्यूट्स विद द हेल्प ऑफ इंटरनेशनल डिस्प्यूट्स बाय द आर्बिट्रेशन बाय द पीसफुल मैनर्स. वी मस्ट पीसफुल सेटलमेंट्स ऑफ इंटरनेशनल डिस्प्यूट्स इज द मेन पॉइंट ऑफ द फॉरन पॉलिसी एज मैंशनड इन द Article number 51. Now we will study the Panchsheel. You know that Pandit Jawaharlal Nehru, he formulated five principles of Panchsheel. That were important for the peaceful coexistence among the nations of the world. Eh jede Panchsheel de principles si, they were accepted first by Chinese Prime Minister Chou Enlai. Inna sare five principles nu assi one by one discuss karange, kyunki eh ਤੁਹਾਡੇ ਫੋਰ ਮਾਰਕਸ ਦਾ ਜਾਂ ਟੂ ਮਾਰਕਸ ਦਾ ਕੁਐਸਚਨ ਵੀ ਬਣ ਸਕਦਾ ਹੈ. ਦ ਫਸਟ ਇਜ਼ ਟੂ ਰਿਸਪੈਕਟ ਦਾ ਸੋਵਰੈਨਿਟੀ ਐਂਡ ਟੈਰੀਟੋਰੀਅਲ ਇੰਟੈਗ੍ਰਿਟੀ ਆਫ ਈਚ ਅਦਰ. ਇੱਕ ਦੇਸ਼ ਆਪਣੇ ਇੰਟਰਨਲ ਅਤੇ ਐਕਸਟਰਨਲ ਮੈਟਰਸ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸੁਤੰਤਰ ਹੁੰਦਾ ਹੈ. ਐਂਡ ਯੂ ਨੋ ਦੈਟ ਦਿਸ ਪੰਚਸ਼ੀਲ ਵਾਸ ਸਾਈਨਡ ਔਨ 28th April 1954. ਦ ਫਸਟ ਇਜ਼ ਮਿਊਚੁਅਲ ਰਿਸਪੈਕਟ ਫੋਰ ਈਚ ਅਦਰਸ ਟੈਰੀਟੋਰੀਅਲ ਇੰਟੈਗ੍ਰਿਟੀ एंड सोवरेनिटी. हर एक देश दूसरे देश की इंटेग्रिटी से सोवरेनिटी नो रिस्पेक्ट करेगा. नॉन एग्रेशन ऑन ईच अदर, अगेंस्ट ईच अदर किसी तरह की मैलमी भावना नहीं रखी जाएगी, किसी तरह एग्रेसिव एक्टीट्यूड नहीं रखा जाएगा. नॉन इंटरफेरेंस इन ईच अदरस इंटरनल अफेयर्स, इंटरनल मैटर्स विच भी किसी तरह का कोई भी इंटरफेरेंस नहीं किया जाएगा. एंड पीसफुल सेटलमेंट ऑफ डिस्प्यूट्स, जिन्हें भी डिस्प्यूट्स अराइज होंगे उनका शांतिपूर्वक सेटलमेंट की जाएगी. एंड टू प्रमोट वर्ल्ड पीस नू प्रमोट किया जाएगा. नाउ द मेन क्वेश्चन दैट कम्स इज योर प्रिंसिपल्स ऑफ इंडियन फॉरेन पॉलिसी. The first is the policy of non-alignment, which you can call the policy of non-alignment. Non-alignment, it is the important feature of India's foreign policy. Is the core element here to maintain independence in foreign affairs by not joining any military alliance that was made by USA or Soviet Union. Chahe wo block Soviet Union da hove ya USA da hove, किसी भी ब्लॉक दे विच असी शामिल नहीं होना है. विच इमर्ज्ड एज एन इंपॉर्टेंट एस्पेक्ट ऑफ कोल्ड वॉर पॉलिटिक्स आफ्टर सेकेंड वर्ल्ड वॉर. 1991 तक कोल्ड वॉर एरा चलिया है तो इंडिया ने किसी भी पार्टी को ज्वाइन नहीं किया है. इट वॉज नॉट अ न्यूट्रैलिटी पॉलिसी, सो कीपिंग अवे फ्रॉम द मिलिटरी अलायंसेस एंड सुपर ब्लॉक्स वॉज द नेसेसरी कंडीशन फॉर द इंडिपेंडेंस ऑफ फॉरन पॉलिसी. इंडिया अपनी फॉरेन पॉलिसी विच पूरी तरह के नाल इंडिपेंडेंट है, तो ये इंडिपेंडेंस ओ
ਕਿਸੇ ਵੀ ਮਿਲਟਰੀ ਅਲਾਇੰਸ ਨੂੰ ਸ਼ਾਮਿਲ ਦੇ ਵਿੱਚ ਸ਼ਾਮਿਲ ਹੋ ਕੇ ਨਹੀਂ ਕਰਦਾ ਹੈ। ਪਾਲਿਸੀ ਆਫ ਕਲੋਨਲਿਜ਼ਮ, ਇੰਪੀਰੀਅਲਿਜ਼ਮ ਐਂਡ ਰੇਸਿਜ਼ਮ, ਜਾਂ ਕਿਸੇ ਤਰ੍ਹਾਂ ਦੀ ਅਸੀਂ ਕਾਸਟ, ਕਲਰ ਜਾਂ ਡਿਸਕ੍ਰਿਮੀਨੇਸ਼ਨ ਨੂੰ ਅਸੀਂ ਨਹੀਂ ਮੰਨਾਂਗੇ। ਓਪੋਜੀਸ਼ਨ ਹਮੇਸ਼ਾ ਹੀ ਅਸੀਂ ਓਪੋਜੀਸ਼ਨ ਕਰਾਂਗੇ, ਕਿਸੇ ਵੀ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਨਹੀਂ ਹੋਏਗਾ। ਐਂਡ ਆਲਵੇਜ਼ ਵੀ ਵਿਲ ਟਰਾਈ ਟੂ ਅਪੋਜ਼ ਦਿਸ ਡਿਸਕ੍ਰਿਮੀਨੇਸ਼ਨ ਔਨ ਦੀ ਬੇਸਿਸ ਆਫ ਕਾਸਟ ਐਂਡ ਕਲਰ। ਜਿਵੇਂ ਐਪਰਥੀਡ ਹੈ, ਉੱਥੇ ਸਾਊਥ ਅਫਰੀਕਾ ਦੇ ਵਿੱਚ ਐਪਰਥੀਡ ਹੈ, ਉਹ ਸਾਰਾ ਦਾ ਸਾਰਾ ਅਸੀਂ ਉਹਦਾ ਵਿਰੋਧ ਕਰਾਂਗੇ। ਓਪੋਜੀਸ਼ਨ ਟੂ ਇੰਪੀਰੀਅਲਿਜ਼ਮ, ਕਲੋਨਲਿਜ਼ਮ ਐਂਡ ਰੇਸਿਜ਼ਮ। ਯੂ ਨੋ ਦੈਟ ਇੰਡੀਆ ਵਾਜ਼ ਅ ਵਿਕਟਮ ਆਫ ਕਲੋਨਲਿਜ਼ਮ ਐਂਡ ਰੇਸਿਜ਼ਮ। ਕਾਫੀ ਸਮੇਂ ਤੋਂ ਇੰਡੀਆ ਇਸ ਰੇਸਿਜ਼ਮ ਦਾ ਔਰ ਰੇਸਿਜ਼ਮ ਅਤੇ ਇੰਪੀਰੀਅਲਿਜ਼ਮ ਦਾ ਸ਼ਿਕਾਰ ਰਿਹਾ ਅੰਡਰ ਬ੍ਰਿਟਿਸ਼ ਰੂਲ। ਐਂਡ ਇੰਡੀਆ ਕੰਸਿਡਰ ਕਰਦਾ ਹੈ ਕਿ ਕਲੋਨਲਿਜ਼ਮ ਅਤੇ ਇੰਪੀਰੀਅਲਿਜ਼ਮ ਦੇ ਆਰ ਦਾ ਥਰੈਟ ਟੂ ਇੰਟਰਨੈਸ਼ਨਲ ਪੀਸ ਐਂਡ ਸਿਕਿਉਰਿਟੀ। ਸੋ ਇੰਡੀਆ ਵਾਜ਼ ਦਾ ਫਸਟ ਟੂ ਬ੍ਰਿੰਗ ਦਾ ਇਸ਼ੂ ਆਫ ਐਪਰਥੀਡ ਇਨ ਯੂਨਾਈਟਿਡ ਨੇਸ਼ਨਸ ਇਨ 1946। ਪਹਿਲੀ ਵਾਰੀ ਐਪਰਥੀਡ ਦਾ ਇਸ਼ੂ ਇੰਡੀਆ ਨੇ ਹੀ ਯੂਨਾਈਟਿਡ ਨੇਸ਼ਨਸ ਵਿੱਚ ਉਠਾਇਆ। ਇਸ ਤੋਂ ਇਲਾਵਾ ਇੰਡੀਆ ਨੇ ਆਪਣੀ ਇੰਡੋਨੇਸ਼ੀਆ ਦੀ ਇੰਡੀਪੈਂਡੈਂਸ ਦੇ ਲਈ ਵੀ ਵੋਇਸ ਉਠਾਈ ਅਤੇ ਨਾਲ ਦੇ ਨਾਲ ਏਸ਼ੀਅਨ ਰਿਲੇਸ਼ਨਸ ਕਾਨਫਰੰਸ ਨੂੰ ਵੀ ਐਂਡ ਔਰਗਨਾਈਜ਼ ਏਸ਼ੀਅਨ ਰਿਲੇਸ਼ਨਸ ਕਾਨਫਰੰਸ ਫੋਰ ਦਿਸ ਪਰਪਸ। ਸੋ ਇੰਡੀਆ ਦੇ ਵਾਰ ਵਾਰ ਐਫਰਟਸ ਦੇ ਨਾਲ, ਨੈਮ ਦੇ ਵਰਕ ਦੇ ਕਾਲ ਕਰਕੇ ਹੀ 14 ਐਫਰੀਕਨ ਕੰਟਰੀਜ਼ ਵਰ ਲਿਬਰੇਟਡ। 14 ਐਫਰੀਕਨ ਕੰਟਰੀਜ਼ ਨੂੰ ਆਜ਼ਾਦ ਕਰ ਦਿੱਤਾ ਗਿਆ। ਐਂਡ ਐਪਰਥੀਡ ਜਿਹੜੇ ਕਿ ਕਾਫੀ ਜ਼ਿਆਦਾ ਪ੍ਰੈਵਲੈਂਟ ਸੀ ਸਾਊਥ ਅਫਰੀਕਾ ਦੇ ਵਿੱਚ, ਇਹ ਤੋਂ ਵੀ ਛੁਟਕਾਰਾ ਪਾਇਆ ਜਾ ਸਕਿਆ ਸੀ। ਔਰ ਇੰਡੀਆ ਦੇ ਇਨੀਸ਼ੀਏਟਿਵ ਦੇ ਕਰਕੇ ਹੀ ਨੋਨ ਅਲਾਈਨ ਮੂਵਮੈਂਟ ਸੈਟ ਅਪ ਐਫਰੀਕਾ ਫੰਡ, ਦੈਟ ਵਾਜ਼ ਦਾ ਫੰਡ ਫੋਰ ਸਿਸਟਿੰਗ ਇੰਪੀਰੀਅਲਿਜ਼ਮ, ਕਲੋਨਲਿਜ਼ਮ ਐਂਡ ਐਪਰਥੀਡ ਇਨ 1986। ਇਟ ਵਾਜ਼ ਦਾ ਵਿਕਟਿਮਸ ਆਫ ਐਗਰੈਸ਼ਨ ਸਾਊਥ ਅਫਰੀਕਾ ਦੇ ਸਾਰੀ ਐਪਰਥੀਡ ਨੂੰ ਬਿਲਕੁਲ ਹੀ ਅਪੋਜ਼ ਕਰਨ ਦਾ ਜੋ ਮੋਟਿਵ ਸੀ ਉਹ ਇੰਡੀਆ ਨੇ ਹੱਲ ਕਰ ਦਿੱਤਾ। ਐਂਡ ਦ ਐਂਡ ਆਫ ਰੇਸ਼ਲਿਜ਼ਮ ਇਨ ਸਾਊਥ ਅਫਰੀਕਾ ਇਨ 1990 ਵਾਜ਼ ਅ ਗ੍ਰੇਟ ਸਕਸੈਸ ਫੋਰ ਇੰਡੀਆਜ਼ ਫੋਰਨ ਪੋਲਿਸੀ। ਪੀਸਫੁਲ ਸੈਟਲਮੈਂਟ ਆਫ ਆਲ ਦ ਇੰਟਰਨੈਸ਼ਨਲ ਡਿਸਪਿਊਟਸ ਇਜ਼ ਅਨਾਦਰ ਪੋਲਿਸੀ ਆਫ ਇੰਡੀਆਜ਼ ਫੋਰਨ ਪੋਲਿਸੀ। ਪ੍ਰਿੰਸੀਪਲ ਹੈਜ਼ ਬੀਨ ਇੰਕਲੂਡਿਡ ਇਨ ਦ ਕੋਨਸਟੀਟਿਊਸ਼ਨ ਐਂਡ ਅੰਡਰ ਡਾਇਰੈਕਟਿਵ ਪ੍ਰਿੰਸੀਪਲ ਆਫ ਸਟੇਟ ਪੋਲਿਸੀ ਐਜ਼ ਵੈਲ ਐਜ਼ ਚਾਰਟਰ ਆਫ ਯੂਐਨ ਨੇ ਵੀ ਪੀਸਫੁਲ ਸੈਟਲਮੈਂਟ ਆਫ ਇੰਟਰਨੈਸ਼ਨਲ ਡਿਸਪਿਊਟਸ ਨੂੰ ਲਾਈਨਅਪ ਕੀਤਾ ਹੈ। ਜਾਂ ਕੋਰੀਅਨ ਕਨਫਲਿਕਟ ਹੋਵੇ, ਪੈਲਸਟੀਨੀਅਨ ਇਸ਼ੂ ਹੋਵੇ, ਕਸ਼ਮੀਰ ਪ੍ਰੋਬਲਮ ਹੋਵੇ, ਜਾਂ ਬਾਰਡਰ ਦੀ ਪ੍ਰੋਬਲਮ ਕਿਸੇ ਵੀ ਨੇਬਰਿੰਗ ਕੰਟਰੀ ਦੇ ਨਾਲ ਹੋਵੇ, ਇੰਡੀਆ ਇਜ਼ ਆਲਵੇਜ਼ ਰੈਡੀ ਟੂ ਸੈਟਲ ਆਲ ਦ ਡਿਸਪਿਊਟਸ ਵਿਦ ਦਾ ਹੈਲਪ ਆਫ ਪੀਸਫੁਲ ਮੀਨਸ। ਐਂਡ ਦਿਸ ਪ੍ਰੋਬਲਮ ਆਫ ਡੈਮੋਕ੍ਰੈਟਿਕ ਅਪਸਰਜ ਇਨ ਮਿਡਲ ਈਸਟ ਐਂਡ ਸੋ ਔਨ, ਇੰਡੀਆ ਇਜ਼ ਆਲਵੇਜ਼ ਅਗੇਂਸਟ ਫੋਰਨ ਮਿਲੀਟਰੀ ਇੰਟਰਵੈਂਸ਼ਨ। ਮਿਲੀਟਰੀ ਇੰਟਰਫੇਰੈਂਸ ਦਾ ਹਮੇਸ਼ਾ ਹੀ ਇੰਡੀਆ ਨੇ ਵਿਰੋਧ ਕੀਤਾ ਹੈ। ਸਪੋਰਟ ਫੋਰ ਇੰਟਰਨੈਸ਼ਨਲ ਲਾਅ ਐਂਡ ਅ ਜਸਟ ਐਂਡ ਈਕੁਅਲ ਵਰਲਡ ਆਰਡਰ, ਫੇਥ ਇਨ ਯੂਐਨ, ਯੂਐਨਓ ਐਂਡ ਡਿਸਆਰਮਮੈਂਟ। ਕਿਸੇ ਵੀ ਤਰ੍ਹਾਂ ਦੀ ਆਰਮ ਦੇ ਵਿਰੋਧ ਦੇ ਵਿੱਚ ਇੰਡੀਆ ਕੰਮ ਕਰਦਾ ਹੈ। ਐਂਡ ਈਵਨ ਟੂਡੇ ਆਲਸੋ ਇੰਡੀਆ ਸਟੈਂਡਸ ਕਮਿਟਡ ਟੂ ਦਾ ਕੋਜ਼ ਆਫ ਯੂਨੀਵਰਸਲ ਡਿਸਆਰਮਮੈਂਟ। ਯੂਨੀਵਰਸਲ ਤੌਰ 'ਤੇ ਡਿਸਆਰਮਮੈਂਟ ਕਿਵੇਂ ਅਸੀਂ ਲਾਗੂ ਕਰਨੀ ਹੈ, ਦੈਟ ਇਜ਼ ਦਾ ਮੇਨ ਏਮ ਆਫ ਐਂਬੀਸ਼ੀਅਸ ਪ੍ਰੋਗਰਾਮ ਆਫ ਇੰਡੀਆਜ਼ ਫੋਰਨ ਪੋਲਿਸੀ। ਐਂਡ ਦੈਟ ਇਜ਼ ਵਾਏ ਆਪਣੀ ਯੂਐਨ ਪੀਸ ਕੀਪਿੰਗ ਫੋਰਸ ਦੇ ਵਿੱਚ ਉਹ ਯੂਨਾਈਟਿਡ ਨੇਸ਼ਨਸ ਪੀਸ ਕੀਪਿੰਗ ਫੋਰਸ ਵਿੱਚ ਆਪਣੇ ਫੌਜ ਨੂੰ ਭੇਜਦਾ ਹੈ ਐਂਡ ਐਕਟਿਵਲੀ ਪਾਰਟੀਸਪੇਟ ਕਰਦਾ ਹੈ। ਸੋ ਇਨ ਆਰਡਰ ਟੂ ਮੇਕ ਦਾ ਕੰਪੋਜੀਸ਼ਨ ਆਫ ਸਿਕਿਉਰਿਟੀ ਕੌਂਸਲ ਮੋਰ ਰਿਅਲਿਸਟਿਕ ਐਂਡ ਮੋਰ ਡੈਮੋਕ੍ਰੈਟਿਕ, ਇੰਡੀਆ ਹੈਜ਼ ਪ੍ਰਪੋਜ਼ ਸਪੋਰਟ ਫੋਰ ਦ ਰਿਫੋਰਮ ਆਫ ਸਿਕਿਉਰਿਟੀ ਕੌਂਸਲ। ਸਿਕਿਉਰਿਟੀ ਕੌਂਸਲ ਦੀ ਰਿਫੋਰਮੇਸ਼ਨ ਵਿੱਚ ਕਾਫੀ ਜ਼ਿਆਦਾ ਕੰਮ ਕੀਤਾ ਹੈ ਇੰਡੀਆ ਨੇ ਐਂਡ ਅਦਰ ਯੂਐਨ ਏਜੰਸੀਜ਼। ਇੰਡੀਆ ਇਜ਼ ਵਨ ਆਫ ਦਾ ਕਲੇਮੈਂਟਸ ਆਫ ਪਰਮਾਨੈਂਟ ਮੈਂਬਰਸ਼ਿਪ ਆਫ ਸਿਕਿਉਰਿਟੀ ਕੌਂਸਲ। ਇਸੇ ਕਰਕੇ ਇੰਡੀਆ ਇੱਕ ਪਰਮਾਨੈਂਟ ਸਿਕਿਉਰਿਟੀ ਕੌਂਸਲ ਵਿੱਚ ਇੱਕ ਪਰਮਾਨੈਂਟ ਸੀਟ ਦਾ ਪ੍ਰਬਲ ਦਾਅਵੇਦਾਰ ਵੀ ਬਣ ਚੁੱਕਿਆ ਹੈ, ਕਿਉਂਕਿ ਇਹਨੇ ਡਿਸਆਰਮਮੈਂਟ ਨੂੰ ਵੀ ਕਾਫੀ ਜ਼ਿਆਦਾ ਸਪੋਰਟ ਕੀਤਾ ਹੈ ਅਤੇ ਨਾਲ ਦੇ ਨਾਲ ਯੂਐਨ ਪੀਸ ਕੀਪਿੰਗ ਫੋਰਸਿਸ ਦੇ ਵਿੱਚ ਵੀ
अपना सारा का सारा फेथ और यूएन पीस कीपिंग फोर्सेस अलग अलग स्थानों पर, चाहे वह श्रीलंका हो गए, पैलेस्टीनियन हो गए, हर थान पर अपनी यूएन पीस कीपिंग फोर्सेस नू सेंड किया है. दिस इज ऑल द मेन क्वेश्चन वॉज वट वॉज द प्रिंसिपल्स ऑफ इंडियाज फॉरन पॉलिसी. थैंक यू, हैव अ नाइस डे.